انقلاب بولے سونہا میں اج دوبے دی ਧਰਤੀ ਤੇ ਆਇਆ ਗੜ ਸ਼ੰਕਰ ਔਰ ਜਿੰਨਾ ਪਿਆਰ ਸਤਿਕਾਰ ਤੁਸੀਂ ਇਹ ਕੋਈ ਰੈਲੀ ਨਹੀਂ ਰੱਖੀ ਸੀ ਆਪਾਂ ਨਾ ਹੀ ਕੋਈ ਰੋਡ ਸ਼ੋਅ ਰੱਖਿਆ ਸੀ ਆਪਾਂ ਤਾਂ ਮੈਂ ਪੂਰੀ ਵਾਲੇ ਸੰਤਾਂ ਦੇ ਦਰਸ਼ਨ ਕਰਨ ਲਈ ਜਾ ਰਿਹਾ ਉਹ ਜਵਾਨ ਅਤੇ ਮੇਲਾ ਉੱਥੇ ਲੱਗਿਆ ਹੋਇਆ ਬੜਾ ਉਹਨਾਂ ਦੇ ਮੰਤਾ ਉਹਨਾਂ ਦੀ ਮਹਿਮਾ ਰੂਹਾਂ ਪਰਮਾਤਮਾ ਭੇਜਦਾ ਜਦੋਂ ਕੋਈ ਤਾਂ ਫਿਰ ਉਹਨਾਂ ਦੀ ਮਹਿਮਾ ਹੋਣੀ ਹੈ ਸੋ ਅੱਜ ਤੁਸੀਂ ਜੋ ਮਾਨ ਸਤਿਕਾਰ ਇੱਥੇ ਦਿੱਤਾ ਉਹਦੇ ਲਈ ਮੈਂ ਥੋੜ੍ਹਾ ਜਿਹਾ ਇੱਧਰ ਨੂੰ ਕਰਦਾ ਤਾਂ ਉਹਦੇ ਲਈ ਮੈਂ ਤੁਹਾਡਾ ਧੰਨਵਾਦ ਵੀ ਕਰਦਾ ਤੁਹਾਡੇ ਇਹਦੀ ਆਵਾਜ਼ ਘਟਾ ਦਿਓ ਤੁਹਾਡੇ ਆਪਣੇ ਚੁਣੇ ਹੋਏ ਜੈਕਿਸ਼ਨ ਰੌੜੀ ਜੀ ਆ ਫੋਟੋ ਸਟੂਡੀਓ ਚਲਾਉਂਦੇ ਸੀ ਅਤੇ ਆਮ ਆਦਮੀ ਪਾਰਟੀ ਨੇ ਉਹਨਾਂ ਦੀ ਮਿਹਨਤ ਦੇਖੀ ਉਹਨਾਂ ਨੂੰ ਟਿਕਟ ਦਿੱਤੀ ਪਹਿਲੀ ਵਾਰ ਵੀ ਜਿੱਤੇ ਪਿਛਲੀ ਵਾਰ ਉਹ ਤੋਂ ਬਾਅਦ ਆ ਇਸ ਵਾਰ ਅਤੇ ਇਸ ਵਕਤ ਪੰਜਾਬ ਦੇ ਵਿੱਚ ਵਿਧਾਨ ਸਭਾ ਦੇ ਵਿੱਚ ਸਭ ਤੋਂ ਵੱਡੇ ਦੋ ਅਹੁਦੇ ਹੁੰਦੇ ਆ ਜਿਹੜੇ ਮੁੱਖ ਮੰਤਰੀ ਤੋਂ ਵੀ ਵੱਡੇ ਹੁੰਦੇ ਆ ਵਿਧਾਨ ਸਭਾ ਦੇ ਕਸਟੋਡੀਅਨ ਹੁੰਦੇ ਆ ਸਪੀਕਰ ਅਤੇ ਡਿਪਟੀ ਸਪੀਕਰ ਤੁਹਾਡੇ ਇਲਾਕੇ ਦੇ ਮਾਨ ਤੁਹਾਡੇ ਇਲਾਕੇ ਦੇ ਤੁਹਾਡੇ ਆਪਣੇ ਚੁਣੇ ਹੋਏ ਜੈਕਿਸ਼ਨ ਰੌੜੀ ਜੀ ਡਿਪਟੀ ਸਪੀਕਰ ਦੇ ਤੌਰ 'ਤੇ ਸੇਵਾ ਮਨਵਾ ਰਹੇ ਨੇ ਪਹਿਲੀ ਵਾਰ ਹੋਇਆ ਕਿ ਆਪਣੇ ਇਸ ਇਲਾਕੇ ਨੂੰ ਇੱਦਾਂ ਵੱਡਾ ਹੋਇਆ ਮੈਂ ਦੇਖ ਰਿਹਾ ਮੋਬਾਈਲ ਜਿਹੜੇ ਨੇ ਮੋਬਾਈਲ ਮੈਂ ਦੇਖ ਰਿਹਾ ਕਿ ਜਿਹੜੇ ਮੋਬਾਈਲ ਫੋਨ ਵੀਡੀਓ ਬਣਾ ਰਹੇ ਨੇ ਕਿਸੇ 'ਤੇ ਕੰਗ ਸਾਹਿਬ ਦੀ ਫੋਟੋ ਹੈ ਪਿੱਛੇ ਕਿਸੇ 'ਤੇ ਡਿਪਟੀ ਸਪੀਕਰ ਸਾਹਿਬ ਦੀ ਫੋਟੋ ਹੈ ਕਿਸੇ 'ਤੇ ਮੇਰੀ ਫੋਟੋ ਹੈ ਇਹ ਅਸਲ 'ਚ ਤੁਹਾਡਾ ਪਿਆਰ ਹੈ ਜਿਹਦੀ ਕਿਸੇ ਕਰੰਸੀ 'ਚ ਕੋਈ ਕੀਮਤ ਨਹੀਂ ਪਾਈ ਜਾ ਸਕਦੀ ਬਹੁਤ ਸਾਰੇ ਕੰਮ ਡਿਪਟੀ ਸਪੀਕਰ ਸਾਹਿਬ ਨੇ ਇਸ ਇਲਾਕੇ 'ਚ ਕਰਾ ਲਏ ਖੁਦ ਵੀ ਉਹ ਅਫਸਰਾਂ ਤੋਂ ਕੰਮ ਕਰਾਉਣਾ ਜਾਣਦੇ ਨੇ ਕਿਉਂਕਿ ਦੂਜੀ ਵਾਰ ਮਰਤਬਾ ਜਿੱਤੇ ਨੇ ਔਰ ਨਾਲ ਨਾਲ ਨਹਿਰ ਦਾ ਜਾਂ ਕਿਸੇ ਪੀਣ ਵਾਲੇ ਪਾਣੀ ਦਾ ਜਾਂ ਇਸ ਏਰੀਏ ਦੀ ਕੋਈ ਸਮੱਸਿਆ ਹੁੰਦੀ ਹੈ ਤਾਂ ਮੇਰੇ ਨਾਲ ਸਿੱਧਾ ਆ ਕੇ ਗੱਲ ਕਰਦੇ ਨੇ ਕਦੇ ਵੀ ਉਹਨਾਂ ਨੇ ਇਹ ਨਹੀਂ ਹੋਇਆ ਕਿ ਉਹ ਆ ਕੇ ਗੱਲਾਂ ਮਾਰ ਕੇ ਚਲੇ ਗਏ ਹੁਣ ਉਹ ਨਾਲ ਕਾਗਜ਼ ਲੈ ਕੇ ਆਉਂਦੇ ਆਪਦਾ ਹੋਮਵਰਕ ਪੂਰਾ ਕਰਕੇ ਆਉਂਦੇ ਔਰ ਮੈਨੂੰ ਕਹਿੰਦੇ ਜੀ ਤੇ ਬਸ ਸਾਈਨ ਕਰ ਦਿਉ ਤਾਂ ਮੇਰੇ ਇਲਾਕੇ ਦੀ ਇੰਨੇ ਹਜ਼ਾਰ ਲੋਕਾਂ ਨੂੰ ਇਹਦਾ ਫਾਇਦਾ ਮਿਲੂਗਾ ਇੰਨੇ ਲੱਖ ਲੋਕਾਂ ਨੂੰ ਇਹਦਾ ਫਾਇਦਾ ਮਿਲੂਗਾ ਹੋਰ ਵੀ ਬਹੁਤ ਸਾਰੇ ਕੰਮ ਨੇ ਜਿਹੜੇ ਗੜ ਸ਼ੰਕਰ ਏਰੀਏ ਦੇ ਹੋਣ ਵਾਲੇ ਨੇ ਉੱਪਰ ਵਾਲਾ ਏਰੀਆ ਜਿਹੜਾ ਪਹਾੜੀ ਉੱਥੇ ਦਿੱਕਤਾਂ ਨੇ ਘਰਾਂ ਨੇ ਬਸ ਮੈਂ ਸਿਰਫ ਇਹ ਕਹਿਣਾ ਆਇਆ ਬਾਈਪਾਸ ਹਾਂਜੀ ਗੜ ਸ਼ੰਕਰ ਬਾਈਪਾਸ ਵੀ ਉਹਦਾ ਬਸ ਐਸਟੀਮੇਟ ਲੱਗਦਾ ਪਿਆ ਅਤੇ ਗੜ ਸ਼ੰਕਰ ਜਿਹੜਾ ਉਹ ਲੱਗ ਜਾਂਦਾ ਫਾਟਕ ਅਤੇ ਫਿਰ ਬਹੁਤ ਜਾਮ ਲੱਗਿਆ ਉਹ ਆਪਾਂ ਬਾਈਪਾਸ ਬੜੇ ਵੱਡੇ ਪੱਧਰ 'ਤੇ ਬਣਾ ਕੇ ਬਾਈਪਾਸ ਬਣਨ ਨਾਲ ਇੰਡਸਟਰੀ ਵੀ ਆਊਗੀ
ਕਿਉਂਕਿ ਉਹਨਾਂ ਲਈ ਸਿੱਧਾ ਰਸਤਾ ਖੁੱਲੂਗਾ ਚੰਡੀਗੜ੍ਹ ਦਾ, ਦਿੱਲੀ ਦਾ, ਤਾਂ ਬਹੁਤ ਤਰੱਕੀ ਹੋਣੀ ਹੈ। ਬਸ ਮੈਂ ਕਹਿਣਾ ਹੈ 1 ਜੂਨ ਨੂੰ ਸਾਥ ਦਿਓ, ਕਿਉਂਕਿ ਅਰਵਿੰਦ ਕੇਜਰੀਵਾਲ ਜੀ ਕੋਲ ਮੈਂ ਜਾ ਕੇ ਆਇਆ, ਮੁਲਾਕਾਤ ਕਰਕੇ ਆਇਆ, ਅਤੇ ਮੁਲਾਕਾਤ ਵੇਲੇ ਉਹਨਾਂ ਨੇ ਮੈਨੂੰ ਇਹੀ ਪੁੱਛਿਆ ਕਿ ਪੰਜਾਬ ਦੇ ਲੋਕਾਂ ਨੂੰ ਆ ਚੋਣ ਆਚਾਰ ਸੰਹਿਤਾ ਜਿਹਨੂੰ ਆਪਾਂ ਇਲੈਕਸ਼ਨ ਕੋਡ ਕਹਿ ਦਿੰਦੇ ਹਾਂ, ਉਹ ਲੱਗਣ ਕਰਕੇ ਕੋਈ ਸਹੂਲਤ ਰੁਕੀ ਤਾਂ ਨਹੀਂ? ਮੈਂ ਕਿਹਾ ਨਾ ਜੀ, ਹੈ ਕਿਵੇਂ ਰੋਕ ਦੇਣਗੇ ਸਾਡੀਆਂ ਸਹੂਲਤਾਂ ਨੂੰ? ਉਹ ਅਸੀਂ ਆਮ ਆਦਮੀ ਪਾਰਟੀ ਵਾਲੇ ਹਾਂ, ਅਸੀਂ ਸਹੂਲਤਾਂ ਰੋਕਣ ਨਹੀਂ, ਸਹੂਲਤਾਂ ਦੇਣ ਆਏ ਹਾਂ। ਅਤੇ ਉਹਨਾਂ ਨੇ ਮੈਨੂੰ ਪੁੱਛਿਆ ਕਿ ਕਿੱਥੇ ਕਿੱਥੇ ਜਾ ਕੇ ਆਏ ਹੋ? ਮੈਂ ਕਿਹਾ ਜੀ ਦੁਆਬਾ, ਮਾਝਾ, ਮਾਲਵਾ ਸਾਰੇ 'ਚ ਆਇਆ। ਲੋਕ ਤਾਂ ਹੱਥਾਂ 'ਚ ਤੁੱਕੀ ਫਿਰਦੇ, ਲੋਕ ਕਹਿੰਦੇ ਵੋਟਾਂ ਦੀ ਤਰੀਕ ਨੇੜੇ ਨਹੀਂ ਹੋ ਸਕਦੀ, ਬੜਾ ਦਿਲ ਕਰੀ ਜਾਂਦਾ ਬਟਨ ਦੱਬਣ ਨੂੰ ਚੜੂਆ। ਸੋ ਮੈਂ ਸੁਪਰੀਮ ਕੋਰਟ 'ਚ ਲੜ ਰਿਹਾ ਪੰਜਾਬ ਦੇ ਹੱਕਾਂ ਲਈ, ਮੈਂ ਗਵਰਨਰ ਨਾਲ ਲੜ ਰਿਹਾ ਪੰਜਾਬ ਦੇ ਹੱਕਾਂ ਲਈ, ਮੈਂ ਸੈਂਟਰ ਨਾਲ ਲੜ ਰਿਹਾ ਪੰਜਾਬ ਦੇ ਹੱਕਾਂ ਲਈ। ਬਸ ਮੈਨੂੰ ਇਹ ਥੋੜ੍ਹਾ ਜਿਹਾ ਹੌਸਲਾ ਦੇ ਦਿਓ, ਲੜੂੰਗਾ ਤਾਂ ਹੈਗਾ ਮੈਂ ਕੋਈ ਲੜਾਈ ਤੋਂ ਭੱਜਣਾ ਨਹੀਂ, ਪਰ ਇਹਨਾਂ ਮੈਂ ਕਹਿੰਦਾ ਇਕੱਲਾ ਰਹਿ ਜਾ, ਤੁਸੀਂ ਮੇਰਾ ਸਾਥ ਦਿਓ, ਕਿਉਂਕਿ ਇਹ ਬਹੁਤ ਵੱਡਾ 70 ਸਾਲ ਪੁਰਾਣਾ ਉਲਝਿਆ ਹੋਇਆ ਤਾਣਾ, ਇਹ ਠੀਕ ਤਾਂ ਹੋਊਗਾ ਤੁਸੀਂ ਸਾਥ ਦਿਓ। ਨੌਜਵਾਨ ਮੁੰਡਿਆਂ ਦਾ ਮੈਨੂੰ ਜੋਸ਼ ਚਾਹੀਦਾ, ਬਜ਼ੁਰਗਾਂ ਦਾ ਮੈਨੂੰ ਤਜਰਬਾ ਅਤੇ ਹੋਸ਼ ਚਾਹੀਦਾ। ਜਦੋਂ ਜੋਸ਼ ਅਤੇ ਹੋਸ਼ ਇਕੱਠੇ ਹੋ ਜਾਣ, ਕਿਉਂਕਿ ਬਜ਼ੁਰਗਾਂ ਨੇ ਬਹੁਤ ਸਾਰੀਆਂ ਹਨੇਰੀਆਂ ਤੂਫਾਨ ਝੱਲੇ ਹੋਏ ਨੇ, ਇਹਨੂੰ ਪਤਾ ਹੈ ਕਿ ਕਾਕਾ ਇੱਥੋਂ ਆਏ ਨਹੀਂ ਆਏ ਹੁੰਦਾ। ਔਰ ਪਹਿਲਾ ਮੁੱਖ ਮੰਤਰੀ ਹੈ, ਮੈਨੂੰ ਤਾਂ ਕਿਸੇ ਨੇ ਗੱਲ ਲਿਖ ਕੇ ਭੇਜਿਆ ਮਹੀਨਾ ਕੁ ਪਹਿਲਾਂ, ਕਿ ਜਿਹਨੂੰ ਅਸੀਂ ਬਾਈ ਜੀ ਕਹਿ ਲੈਂਦੇ ਹਾਂ, ਜਿਹਨੂੰ ਅਸੀਂ ਮੋਢਾ ਫੜ ਕੇ ਰੋਕ ਲੈਂਦੇ ਹਾਂ, ਬਾਈ ਇੱਕ ਮਿੰਟ ਸੈਲਫੀ ਕਰਾਏਗਾ, ਪਹਿਲਾਂ ਵਾਲੇ ਤਾਂ ਨੇੜੇ ਨਹੀਂ ਲੱਗ ਜਾਂਦੇ, ਪਹਿਲਾਂ ਵਾਲੇ ਤਾਂ ਨੇੜੇ ਲੱਗ ਜਾਂਦੇ। ਇੱਕ ਮੁੰਡੇ ਨੇ ਫੋਟੋ ਖਿੱਚੀ ਹੈ, ਹਾਂਜੀ ਕੀ ਕਹਿਣਾ ਮੈਂ ਕੋਈ ਮੁੱਖ ਮੰਤਰੀ ਨਹੀਂ, ਮੈਂ ਤੁਹਾਡਾ ਪੁੱਤ, ਕਿਸੇ ਦਾ ਛੋਟਾ ਭਾਈ, ਕਿਸੇ ਦਾ ਵੱਡਾ ਭਾਈ, ਕਿਸੇ ਦਾ ਭਤੀਜਾ, ਤਾਂ ਮੈਂ ਉਹ ਬਣ ਕੇ ਤੁਹਾਡੇ ਕੋਲ ਵਿਚਰਦਾ ਰਹਿੰਦਾ, ਅਤੇ ਕੋਈ ਮੈਨੂੰ ਪੈਸੇ ਦਾ ਜਾਂ ਕੋਈ ਉਹਦਾ ਲਾਲਚ ਨਹੀਂ, ਉਹਦਾ ਗੱਲਾਂ ਛੱਡਿਆ ਹੈ ਜੀ। ਉਹ ਤਾਂ ਮੈਨੂੰ ਪੱਤਰਕਾਰ ਕਹਿੰਦੇ, ਜਿਹੜੀ ਕੁਰਸੀ 'ਤੇ ਤੁਸੀਂ ਬੈਠੇ ਹੋ, ਇਸ ਕੁਰਸੀ 'ਤੇ ਬਹਿ ਕੇ ਵੱਡੇ ਵੱਡੇ ਦਿਮਾਗ ਖਰਾਬ ਹੋ ਜਾਂਦੇ ਆ, ਤੁਹਾਡਾ ਕਿਉਂ ਨਹੀਂ ਹੋਇਆ? 2.25 ਸਾਲ ਹੋ ਗਏ। ਮੈਂ ਕਿਹਾ ਫਰਕ ਇੰਨਾ ਕੁ ਹੈ, ਜਿਹੜੇ ਪਹਿਲਾਂ ਵਾਲੇ ਸੀ ਉਹ ਕੁਰਸੀ 'ਤੇ ਬਹਿ ਕੇ ਮਸ਼ਹੂਰ ਹੁੰਦੇ ਸੀ, ਅਤੇ ਮੈਂ ਮਸ਼ਹੂਰ ਹੋ ਕੇ ਕੁਰਸੀ 'ਤੇ ਬੈਠਾ, ਚੱਲੇ ਫਰਕ। ਮੈਨੂੰ ਦੌਲਤਾਂ ਸ਼ੋਹਰਤਾਂ ਵਾਲੀਆਂ ਬੁਲੰਦੀਆਂ ਤੁਸੀਂ ਮੈਨੂੰ 17.5 ਸਾਲ ਦੀ ਉਮਰ 'ਚ ਦਿਖਾਤੀਆਂ ਸੀ, ਫਿਰ ਰੱਬ ਨੇ ਮੇਰੀ ਇੱਧਰ ਡਿਊਟੀ ਲਾਈ ਹੈ। ਪਹਿਲਾਂ ਕੈਸਟਾਂ ਸੀਡੀਆਂ 'ਚ ਵੀ ਇਹੀ ਗੱਲ ਕਰਦਾ ਸੀ ਕਿ ਲੁੱਟੋ ਨਾ, ਆਹ ਲੁੱਟ ਰਹੇ ਨੇ, ਆਹ ਕੁੱਟ ਰਹੇ ਨੇ, ਸਿਸਟਮ ਦੇ ਖਿਲਾਫ ਬੋਲਦਾ ਸੀ। ਹੁਣ ਸਿਸਟਮ ਬਦਲਣ ਦੀ ਤਾਕਤ ਦਿੱਤੀ, ਤਾਂ ਇਹੀ ਅਰਦਾਸ ਕਰਦੇ ਹਾਂ ਸਵੇਰੇ ਸ਼ਾਮ ਕਿ ਪਰਮਾਤਮਾ ਕੋਈ ਇਹੋ ਜਿਹਾ ਫੈਸਲਾ ਨਾ ਕਰਾ ਲਈ ਕਿ ਕਿਸੇ ਮੇਰੇ ਫੈਸਲੇ ਨਾਲ ਕਿਸੇ ਘਰ ਦਾ ਚੁੱਲ੍ਹੇ ਦੀ ਅੱਗ ਬੁਝਦੀ ਹੋਵੇ। ਔਰ ਸਮੱਤ ਬਖਸ਼ੀ, ਫਲ ਬਖਸ਼ੀ, ਜਿੰਨੀ ਕੁ ਇੱਜ਼ਤ ਬਖਸ਼ਤੀ, ਬਸ ਇਹ ਕਾਇਮ ਰਹੇ, ਭਾਵੇਂ ਵਧਾਈ ਨਾ ਪਰ ਘਟਣ ਨਾ ਦੇਈ, ਇਹੋ ਜਿਹੇ ਸਾਈਨ ਹੋਣ ਮੇਰੇ ਸਾਡੇ ਵੀਰੋ ਅਰਵਿੰਦ ਕੇਜਰੀਵਾਲ ਨੂੰ ਅੰਦਰ ਕਰਕੇ
ਇਹ ਸੋਚਦੇ ਸੀਗੇ ਪਤਾ ਨਹੀਂ ਆਵਾਜ਼ ਬੰਦ ਕਰ ਦਾਂਗੇ ਪਾਰਟੀ ਖਤਮ ਕਰ ਦਾਂਗੇ ਪਾਰਟੀ। ਦਰਿਆ ਆਪਦਾ ਰਸਤਾ ਆਪ ਬਣਾਉਂਦੇ ਹੁੰਦੇ ਨੇ, ਦਰਿਆਵਾਂ ਨੂੰ ਨੱਕੇ ਨਹੀਂ ਲੱਗ ਸਕਦੇ। ਮੋਦੀ ਸਾਹਿਬ ਤੁਸੀਂ ਗਲਤ ਫਹਿਮੀ 'ਚੋਂ ਕਿ ਸਾਡੇ ਪ੍ਰਧਾਨ ਨੂੰ ਅੰਦਰ ਕਰਕੇ, ਪ੍ਰਧਾਨ ਨੂੰ ਤਾਂ ਅੰਦਰ ਕਰ ਦੋਗੇ ਪਰ ਜਿਹੜੀ ਉਹਦੀ ਸੋਚ ਪੈਦਾ ਹੋ ਗਈ ਆਹ ਕਰੋੜਾਂ ਬੰਦੇ ਲੱਖਾਂ ਬੰਦੇ ਉਹਨੂੰ ਕਿਵੇਂ ਅੰਦਰ ਕਰੋਗੇ ਜੀ, ਕਈ ਸੋਚ ਨੂੰ ਕਿਵੇਂ ਅੰਦਰ ਕਰ ਦੋਗੇ ਤੁਸੀਂ। ਸੋ ਅਸੀਂ ਉਹ ਪਾਰਟੀ ਆ ਆਪਣੀ, ਉਹ ਸਰਕਾਰ ਹੈ, ਆਮ ਤੌਰ 'ਤੇ ਸਰਕਾਰ ਬਣਦੀ ਹੈ ਰਾਜ ਭਵਨ 'ਚ ਸਹੁੰ ਚੁੱਕਦੇ ਨੇ ਜਾਂ ਕਿਸੇ ਸਟੇਡੀਅਮ 'ਚ ਸਹੁੰ ਚੁੱਕਦੇ ਹੈ, ਅਤੇ ਆਪਾਂ ਨੇ ਖਟਕੜ ਕਲਾਂ ਨੂੰ ਆਪਾਂ ਗਵਾਹ ਬਣਾ ਰਹੇ ਹਾਂ। ਸੋ ਵੀਰੋ ਆਹ ਜਿਹੜਾ ਤੁਹਾਡਾ ਜੋਸ਼ ਹੈ ਇਹ ਸਾਨੂੰ ਥੱਕਣ ਨਹੀਂ ਦਿੰਦਾ। ਉਹ ਮੈਨੂੰ ਬਹੁਤ ਕਹਿੰਦੇ ਨੇ ਪੱਤਰਕਾਰ ਵੀ, ਯਾਰ ਇੰਨੀ ਕਦੇ ਕਿਤੇ ਹੁੰਦੇ ਹੋ, ਕਦੇ ਕਿਤੇ ਹੁੰਦੇ ਹੋ, ਕਦੇ ਕਿਤੇ ਇੱਕ ਦਿਨ 'ਚ ਚਾਰ ਚਾਰ ਪੰਜ ਪੰਜ ਰੈਲੀਆਂ, ਦੋ ਦੋ ਰੋਡ ਸ਼ੋ, ਡੇਢ ਡੇਢ ਘੰਟਾ ਗੱਡੀ ਦੇ ਵਿੱਚ ਖੜ੍ਹੇ ਰਹਿੰਦੇ ਹੋ, ਇਹ ਥੱਕਦੇ ਨਹੀਂ? ਮੈਂ ਕਿਹਾ ਜੀ ਦੇਖੋ ਥਕਾਵਟ ਸਰੀਰ 'ਚ ਹੋ ਸਕਦੀ ਹੈ ਪਰ ਜਦੋਂ ਮੂਹਰੋਂ ਆਪਦੇ ਪੱਲਿਓਂ ਤੇਲ ਪਵਾ ਕੇ ਅਤੇ ਆਪਦੇ ਘਰਦਿਆਂ ਨਾਲ ਰੋਸੇ ਕਰਕੇ ਵੀ ਜਦੋਂ ਮੂਹਰੇ ਮੋਟਰਸਾਈਕਲ ਵਾਲੇ ਕਾਫਲੇ ਫਿਰਦੇ ਹੁੰਦੇ ਆ ਨਾ, ਅਤੇ ਉਹ ਜਦੋਂ ਇੱਦਾਂ ਪਿਆਰ ਵਾਲਾ ਮੁਹੱਬਤ ਵਾਲਾ ਸੁਨੇਹਾ ਦਿੰਦੇ ਆ, ਸਾਰੀਆਂ ਥਕਾਵਟਾਂ ਲੈ ਜਾਂਦੇ। ਜਦੋਂ ਮੈਂ ਮੁਲਾਕਾਤ ਕਰਨ ਲਈ ਦਿੱਲੀ ਗਿਆ, ਕੇਜਰੀਵਾਲ ਸਾਹਿਬ ਨਾਲ ਮੁਲਾਕਾਤ ਕਰ ਲਈ, ਜਹਾਜ਼ 'ਚ ਕੱਲ੍ਹ ਮੈਨੂੰ ਇੱਕ ਪਰਿਵਾਰ ਮਿਲਿਆ। ਆਨੰਦਪੁਰ ਸਾਹਿਬ ਦੇ ਨੇੜੇ ਤੇੜੇ ਉਹਦਾ ਕੋਈ ਪਿੰਡ ਹੈ, ਉਹ ਕੁੜੀ ਮੈਨੂੰ ਕਹਿੰਦੀ ਸਤਿ ਸ਼੍ਰੀ ਅਕਾਲ ਜੀ, ਮੇਰਾ ਜ਼ਿੰਦਗੀ ਦਾ ਸਭ ਤੋਂ ਵੱਡਾ ਦਿਨ ਹੈ ਖੁਸ਼ੀ ਦਾ। ਮੈਂ ਕਿਹਾ ਜੀ ਦੱਸੋ ਕਿਵੇਂ? ਕਹਿੰਦੀ ਮੈਂ ਪਟਵਾਰੀ ਭਰਤੀ ਹੋਈ ਹਾਂ, ਤੁਸੀਂ ਮੈਨੂੰ ਪਟਵਾਰੀ ਦੀ ਨੌਕਰੀ ਦਿੱਤੀ ਹੈ ਅਤੇ ਮੈਂ ਟ੍ਰੇਨਿੰਗ 'ਤੇ ਹਾਂ, ਪਰ ਤੁਸੀਂ ਇਹ ਫੈਸਲਾ ਕਰ ਲਿਆ ਸੀ ਕਿ ਟ੍ਰੇਨਿੰਗ ਦੀ ਵੀ ਤਨਖਾਹ ਮਿਲੂਗੀ, ਪਰ ਟ੍ਰੇਨਿੰਗ ਨੂੰ ਵੀ ਅਸੀਂ ਜੋਬ ਹੀ ਮੰਨਾਂਗੇ, ਉਹਨੂੰ ਤਨਖਾਹ ਤੁਹਾਨੂੰ ਟ੍ਰੇਨਿੰਗ 'ਤੇ ਹੀ ਮਿਲੂਗੀ। ਕਹਿੰਦੀ ਮੈਂ ਮੇਰੇ ਪਰਿਵਾਰ ਨਾਲ ਵਾਅਦਾ ਕੀਤਾ ਹੋਇਆ ਸੀ, ਮੇਰੀ ਦਾਦੀ 70 ਸਾਲ ਦੀ ਦਾਦੀ ਉਹਦੇ ਨਾਲ ਸੀ, ਉਹਦਾ ਭਾਈ ਉਹਦੇ ਨਾਲ ਸੀ, ਉਹਦੀ ਭਰਜਾਈ ਨਵੇਂ ਵਿਆਹ ਹੋਇਆ ਸੀ, ਕੁੜੀ ਦੇ ਚੂੜਾ ਪਾਇਆ ਹੋਇਆ ਸੀ, ਭਰਜਾਈ ਉਹਦੇ ਨਾਲ ਸੀ ਅਤੇ ਉਹਦੀ ਮਾਂ ਉਹਦੇ ਨਾਲ ਸੀ। ਕਹਿੰਦੀ ਮੈਂ ਆਪਣੇ ਪਰਿਵਾਰ ਨਾਲ ਇਹ ਵਾਅਦਾ ਕੀਤਾ ਸੀ, ਜਦੋਂ ਮੈਨੂੰ ਸਰਕਾਰੀ ਨੌਕਰੀ ਮਿਲ ਗਈ, ਪਹਿਲੀ ਤਨਖਾਹ ਜਦੋਂ ਮੈਨੂੰ ਮਿਲੂਗੀ ਉਹ ਤਨਖਾਹ ਨਾਲ ਮੈਂ ਆਪਣੇ ਪਰਿਵਾਰ ਨੂੰ ਜਹਾਜ਼ ਦਾ ਝੂਟਾ ਦਵਾਉਂਗੀ। ਵੈਰੀ ਗੁੱਡ। ਕੱਲ੍ਹ ਉਹ ਮੈਨੂੰ ਕੁੜੀ ਮਿਲੀ, ਦਿੱਲੀ ਚੱਲੇ ਸੀ ਬੰਗਲਾ ਸਾਹਿਬ ਗੁਰਦੁਆਰਾ ਸਾਹਿਬ, ਕਹਿੰਦੀ ਮੱਥਾ ਟੇਕਾਂਗੇ ਰਕਾਬਗੰਜ ਮੱਥਾ ਟੇਕਾਂਗੇ। ਮੈਂ ਕਿਹਾ ਕਮਾਲ ਹੈ। ਕਹਿੰਦੇ ਜੀ ਤੁਸੀਂ ਨੌਕਰੀ ਦਿੱਤੀ ਹੈ। ਕਿੰਨਾ ਕੁਛ ਬਦਲ ਜਾਂਦਾ ਜੀ ਇੱਕ ਨੌਕਰੀ ਨਾਲ। ਉਹ ਕੁੜੀ ਪਟਵਾਰੀ ਭਰਤੀ ਹੋ ਗਈ, ਉਹ ਆਪਦੀ 70 ਸਾਲ ਦੀ ਦਾਦੀ ਨੂੰ ਪਹਿਲੀ ਵਾਰ ਜਹਾਜ਼ 'ਚ ਲੈ ਕੇ ਗਈ। ਸਾਡੇ ਲਈ ਤਾਂ ਛੋਟੇ ਛੋਟੇ ਖੁਸ਼ੀ ਬਹੁਤ ਲੈ। ਹੁਣ ਜਿਹੜੇ ਜੰਮੇ ਹੀ ਜਹਾਜ਼ਾਂ 'ਚ ਨੇ ਉਹਨਾਂ ਨੂੰ ਕੀ ਪਤਾ ਜਹਾਜ਼ ਦਾ ਝੂਟਾ ਕੀ ਹੁੰਦਾ, ਉਹਨਾਂ ਬਸ ਆਮ ਜੀ ਗੱਲ ਹੈ। ਸੋ ਸਾਡੇ ਸਾਨੂੰ ਪੁੱਛ ਕੇ ਦੇਖੋ ਨਾ, ਦੇਖੋ ਪਾਣੀ ਦੀ ਕੀਮਤ ਉਹੀ ਜਾਣਦਾ ਜਿਹੜਾ ਰੇਗਿਸਤਾਨ 'ਚ ਪਿਆਸਾ ਰਿਹਾ ਹੋਵੇ, ਉਹਨੂੰ ਪਤਾ ਹੁੰਦਾ। ਔਰ ਜਿੱਤ ਦਾ ਸਵਾਦ ਉਹੀ ਮਾਣ ਸਕਦਾ ਜਿਹੜਾ ਹਾਰਿਆ ਹੋਵੇ ਪਹਿਲਾਂ, ਜਿਹੜੇ ਅਸੀਂ ਜਿੱਤਦੇ ਰਹੇ ਹੁਣ ਤੱਕ ਉਹਨਾਂ ਨੂੰ ਕੀ ਪਤਾ ਜਿੱਤ ਕੀ ਹੁੰਦੀ ਹੈ। ਸੋ ਇਸ ਕਰਕੇ ਨੌਕਰੀਆਂ ਵੀ ਮਿਲਣਗੀਆਂ, 43,000 ਨੌਕਰੀਆਂ ਮਿਲ ਚੁੱਕੀਆਂ ਨੇ। ਬਿਜਲੀ ਦਾ ਤੁਹਾਨੂੰ ਪਤਾ ਕਿ ਬਿੱਲ ਤਾਂ ਜ਼ੀਰੋ ਆਉਂਦੀ ਹੁੰਦਾ, ਜਿਹੜੀ ਖੇਤਾਂ 'ਚ ਉਹ ਦਿਨੇ ਆਉਂਦੀ ਹੈ। ਮੈਂ ਖਿੱਚੋ ਨਾ ਬਈ, ਪੂਰੀ ਦੁਨੀਆ ਦੇ ਦਫ਼ਤਰ ਦਿਨੇ ਚੱਲਦੇ ਨੇ, ਇਕੱਲਾ ਕਿਸਾਨ ਦਾ ਦਫ਼ਤਰ ਹੈ ਰਾਤ ਨੂੰ 1:30 ਵਜੇ ਬਿਜਲੀ ਆਊ, ਨਾ ਪਹਿਲਾਂ ਸੌਂ ਸਕਦੇ ਨਾ ਬਾਅਦ ਸੌਂ ਸਕਦੇ, ਰਾਤ ਨੂੰ 2 ਵਜੇ। ਮੈਂ ਕਿਹਾ ਵੀ ਕਿਉਂ, ਵੀ ਦਿਨੇ ਕਿਉਂ ਨਹੀਂ ਦਿੰਦੇ? ਦਿਨੇ ਬਿਜਲੀ ਆਉਂਦੀ ਹੈ, ਜਦੋਂ ਮਰਜ਼ੀ ਜਾਓ ਮਸ਼ੀਨ ਨੂੰ ਪਾਣੀ ਲਾਉਣਾ ਜਾਂ ਕੋਈ ਵੀ ਬਟਨ ਦੱਬੋ ਬਿਜਲੀ ਹੈਗੀ ਹੈ। ਦਿਨੇ
ਬਿਜਲੀ ਮਿਲ ਰਹੀ ਹੈ, ਨਾਲ ਰਾਤ ਨੂੰ ਬਿਜਲੀ ਆਪਾਂ ਮੁੰਬਈ ਨੂੰ, ਪੁਣੇ ਨੂੰ, ਬੈਂਗਲੌਰ ਨੂੰ, ਹੈਦਰਾਬਾਦ ਨੂੰ ਵੇਚ ਰਹੇ ਹਾਂ। ਪਿਛਲੇ ਇੱਕ ਮਹੀਨੇ 'ਚ 90 ਕਰੋੜ ਰੁਪਏ ਦੀ ਬਿਜਲੀ ਵੇਚੀ ਹੈ। ਬਿਜਲੀ ਬੋਰਡ ਰਾਤ ਨੂੰ ਬਿਜਲੀ ਵੇਚਦਾ, ਆਪਣੇ ਕੋਲ ਇੰਨੀ ਬਿਜਲੀ ਹੈ ਕਿ ਜਿਹੜਾ ਆਪਣਾ ਖਰੀਦਿਆ ਆਪਾਂ ਥਰਮਲ ਪਲਾਂਟ ਗੋਇੰਦਵਾਲ ਸਾਹਿਬ ਵਾਲਾ, ਉਹਦਾ ਨਾਮ ਰੱਖਿਆ ਸ਼੍ਰੀ ਗੁਰੂ ਅਮਰਦਾਸ ਥਰਮਲ ਪਲਾਂਟ ਗੋਇੰਦਵਾਲ ਸਾਹਿਬ। ਗੁਰੂ ਸਾਹਿਬ ਦੀ ਤੀਜੀ ਪਾਤਸ਼ਾਹੀ ਦੀ ਸਾਰੀ ਉਮਰ ਗੋਇੰਦਵਾਲ ਸਾਹਿਬ ਨਿਕਲੀ, ਉੱਥੇ ਉਹਨੇ ਸਤੀ ਪ੍ਰਥਾ ਖਤਮ ਕੀਤੀ ਸੀ ਅਤੇ ਲੰਗਰ ਦੀ ਪ੍ਰਥਾ ਸ਼ੁਰੂ ਕੀਤੀ ਸੀ। ਉਸ ਕੱਲ੍ਹ ਹੀ ਮੇਰੀ ਗੱਲ ਹੋਈ ਹੈ, ਤੁਸੀਂ ਬੋਲਦਾ, ਮੈਂ ਰੋਜ਼ ਕਰਦਾ ਰਹਿਣਾ, ਹੈਰਾਨ ਹੋ ਜਾਓਗੇ ਕਿ ਗੋਇੰਦਵਾਲ ਸਾਹਿਬ ਜਾਂ ਜਿਹੜਾ ਆਪਣਾ ਰੋਪੜ ਵਾਲਾ ਜਾਂ ਲਹਿਰਾ ਮਾ ਬਤਰਾਤੇ ਨੇ ਸਰਕਾਰੀ, ਇੱਕ ਇੱਕ ਮਹੀਨੇ ਦਾ ਕੋਲਾ ਵਾਧੂ ਪਿਆ ਜੀ ਉੱਥੇ, ਇੱਕ ਮਹੀਨੇ ਦਾ। ਨਹੀਂ ਤਾਂ ਪਹਿਲਾਂ ਆਪਾਂ ਕੀ ਖਬਰਾਂ ਸੁਣਦੇ ਹੁੰਦੇ ਸੀ, ਪੰਜਾਬ 'ਚ ਛਾ ਸਕਦਾ ਹਨੇਰਾ, ਸਿਰਫ 2 ਦਿਨ ਦਾ ਕੋਲਾ ਬਚਿਆ, ਸਿਰਫ 1.5 ਦਿਨ ਦਾ ਕੋਲਾ ਬਚਿਆ। ਹੁਣ ਸਾਡੇ ਕੋਲ ਕੋਲੇ ਦੀ ਖਾਨ ਹੈ ਆਪਣੀ ਉੱਥੇ ਆਪਣਾ ਝਾਰਖੰਡ 'ਚ, ਮਹੀਨੇ ਦਾ ਕੋਲਾ ਪਿਆ ਜੀ ਉੱਥੇ ਗੋਇੰਦਵਾਲ ਸਾਹਿਬ। ਚਮੱਕਾ ਵੀ ਨਹੀਂ ਮਾਰੂਗੀ, ਤੁਸੀਂ ਦੇਖਿਓ ਕਿ ਹੁਣ ਝੋਨੇ ਦਾ ਸੀਜ਼ਨ ਆਊਗਾ। ਮੈਂ ਕਿਹਾ ਸੀ ਉਦੋਂ ਵਿਰੋਧੀ ਪਾਰਟੀ ਕਹਿੰਦੇ ਸੀ ਕਿਵੇਂ ਹੋਜੂ, ਮੈਂ ਕਿਹਾ ਸੀ ਮੋਟਰਾਂ ਬੰਦ ਕਰਕੇ ਝੋਨਾ ਲੱਗਣ ਲਾ ਦੂੰਗਾ, ਅਤੇ ਪਹਿਲਾਂ ਮੋਟਰਾਂ ਬੰਦ ਕਰੋ ਫਿਰ ਝੋਨਾ ਲਾ ਲਓ, ਕਿਉਂਕਿ ਬਿਜਲੀ ਇੰਨੀ ਆਉਂਦੀ ਹੈ। ਫਿਰ ਨਹਿਰਾਂ ਕੱਸੀਆਂ, ਪੁਰਾਣੇ ਖਾਲੇ ਰਜਵਾਏ ਬੰਦ ਹੋ ਗਏ ਸੀ, ਜਿਹੜੇ ਥੱਲੋਂ ਦੀ ਅੰਡਰਗਰਾਊਂਡ ਪਾਈਪਾਂ ਪਾਈਆਂ। ਵੀਰੋ ਤੁਸੀਂ ਦੇਖਦੇ ਜਾਓ, ਜਦੋਂ ਸਰਕਾਰ ਸੰਭਾਲੀ ਸੀ 21% ਪਾਣੀ ਜਾਂਦਾ ਸੀਗਾ ਖੇਤਾਂ ਨੂੰ, ਨਹਿਰਾਂ ਦਾ 21%, ਹੁਣ ਤੱਕ 69% 'ਤੇ ਆ ਗਏ ਆਪਾਂ, ਅਤੇ ਯਾਨੀ ਕਿ ਲਗਭਗ 3 ਗੁਣਾ ਵੱਧ ਗਿਆ। 70 'ਤੇ ਜਾਣਾ ਅਕਤੂਬਰ ਤੱਕ, 70% ਖੇਤਾਂ ਨੂੰ ਨਹਿਰੀ ਪਾਣੀ ਪਹੁੰਚ ਜੂਗਾ, ਪਾਈਪਾਂ ਪਾਵਾਂਗੇ, ਨਵੀਆਂ ਕੱਸੀਆਂ ਬਣਾਵਾਂਗੇ, ਉਹਦੇ ਨਾਲ ਕੀ ਹੋਊਗਾ, 14.5 ਲੱਖ ਟਿਊਬਵੈੱਲ ਹੈ। ਤੁਸੀਂ ਮੇਰਾ ਹਿਸਾਬ ਕਿਤਾਬ ਦੇਖੋ ਕਿੰਨਾ ਮੈਂ ਕਰਕੇ ਚੱਲ ਰਿਹਾ ਪੰਜਾਬ ਨੂੰ ਕੁਛ ਬਣਾਉਣ ਵਾਸਤੇ। 14.5 ਲੱਖ ਟਿਊਬਵੈੱਲ ਹੈ, ਜੇ 70% ਪਾਣੀ ਪਹੁੰਚਦਾ ਤਾਂ ਘੱਟੋ ਘੱਟ 6.5 ਲੱਖ ਦੇ ਨੇੜੇ ਤੇੜੇ ਜਿਹੜਾ ਟਿਊਬਵੈੱਲ ਹੈ ਉਹ ਬੰਦ ਹੋ ਜਾਣਗੇ, ਕਿਉਂਕਿ ਕੱਸੀ ਦਾ ਪਾਣੀ ਪਹੁੰਚ ਗਿਆ ਨਾ, ਫਿਰ ਟਿਊਬਵੈੱਲ ਚਲਾਉਣ ਦੀ ਕੀ ਲੋੜ ਹੈ। ਫਿਰ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਾਤ, ਇਹ ਜਿਹੜਾ ਗੁਰੂ ਸਾਹਿਬ ਨੇ ਬਚਨ ਕੀਤੇ ਹੋਏ ਨੇ, ਆਪਾਂ ਉਹ ਤਾਂ ਵੀ ਥੋੜ੍ਹਾ ਜਿਹਾ ਲਾਗੂ ਕਰਦੇ ਨਜ਼ਰ ਆਵਾਂਗੇ। ਥੱਲੇ ਵਾਲਾ ਪਾਣੀ ਬਚੂਗਾ ਤਾਂ ਪਾਣੀ ਉੱਪਰ ਆਊਗਾ, ਅਤੇ ਨਾਲ 6.5 ਲੱਖ ਟਿਊਬਵੈੱਲ ਜਦੋਂ ਬੰਦ ਹੋਊਗਾ ਨਾ, ਮੇਰੀ ਬਿਜਲੀ ਦੀ ਜਿਹੜੀ ਸਬਸਿਡੀ ਦਿੰਦੇ ਹਾਂ ਮੁਫਤ ਬਿਜਲੀ ਦੀ, ਉਹ 'ਚੋਂ ਲਗਭਗ ਸਮਝ ਲਓ ਵੀ 6,000 ਕਰੋੜ ਤੋਂ 7,000 ਕਰੋੜ ਰੁਪਈਆ ਬਚ ਜੂਗਾ, ਅਤੇ ਉਹ 6,000 ਕਰੋੜ ਅਤੇ 7,000 ਕਰੋੜ ਨਾਲ ਮੈਂ ਕੀ ਕਰੂੰਗਾ, ਜਿਹੜੀ ਇੱਕ ਗਰੰਟੀ ਉਹ ਵੱਡੀ ਦਿੱਤੀ ਹੋਈ ਹੈ ਮਾਵਾਂ ਭੈਣਾਂ ਨੂੰ 1,000 ਰੁਪਈਆ ਦੀ। ਜਿਵੇਂ ਕੁਛ ਕਹਿਣਾ ਹੁੰਦਾ ਵੋਟਾਂ ਕਰਕੇ, ਮੈਂ ਹੁਣ ਕਹਿੰਦਾ ਵੀ ਚੱਲ 2 ਕੁ ਮਹੀਨੇ 1,000 ਰੁਪਈਆ ਦੇ ਦਿਓ ਬਾਅਦ 'ਚ ਬੰਦ ਕਰ ਦਿੰਦਾ। ਮੈਂ ਜਿੱਥੇ ਸਟਾਰਟ ਹੋ ਗਈ ਉਹ ਸਕੀਮ, ਜਿਵੇਂ ਬਿਜਲੀ ਦੇ ਬਿੱਲ ਨੇ, ਮੁੜ ਕੇ ਬੰਦ ਨਹੀਂ ਹੋਣੀ ਉਹ ਸਕੀਮ, ਕਿਉਂਕਿ ਮੈਂ ਉਹਦੇ ਵਾਸਤੇ ਪ੍ਰਬੰਧ ਕਰਕੇ ਫੇਰ ਹੀ ਅੱਗੇ ਚੱਲੂੰਗਾ। ਇਹ ਬਿਜ਼ਨ ਹੁੰਦਾ, ਇਹ ਬਿਜ਼ਨ ਹੈ ਸਾਡਾ, ਕਿ ਅਸੀਂ ਇਹ ਨਹੀਂ ਹੈਗਾ ਕਿ ਵੋਟਾਂ ਕਰਕੇ ਕੋਈ ਲੋਲੀਪੋਪ ਦੇ ਦਿਓ। ਆ ਜਿਵੇਂ ਮੋਦੀ ਹੈ, 1,000 ਕਹਿੰਦਾ 100 ਰੁਪਇਆ ਸਿਲੰਡਰ ਸਸਤਾ ਕਰਤਾ, ਉਹ ਭਾਈ 1,000 ਰੁਪਇਆ ਮਹਿੰਗਾ ਕਿਹਨੇ ਕੀਤਾ ਸੀ ਇਹ ਤਾਂ ਦੱਸਦੇ, 1,000 ਰੁਪਇਆ ਮਹਿੰਗਾ ਕਰਕੇ 100 ਸਸਤਾ ਕਰਤਾ। ਆਪਾਂ ਆ ਜਾਂਦੇ ਗੱਲਾਂ 'ਚ ਵੀ ਆਹ ਵੀ ਸਸਤਾ ਕਰਤਾ। ਉਹ ਇਹ ਗੱਲ ਹੋ ਗਈ, ਕਿਸੇ ਪਰਿਵਾਰ 'ਚ ਕੁੜੀ ਦਾ ਵਿਆਹ ਸੀ, ਲਾਡਲੀ ਕੁੜੀ ਸੀ, ਇੱਕੋ ਇੱਕ ਜ਼ਿਮੀਂਦਾਰ ਪਰਿਵਾਰ ਸੀ ਚੰਗਾ ਵਧੀਆ, ਉਹ ਕਹਿੰਦੇ ਵੀ ਖਰਚਾ ਕਰਨਾ ਪੂਰਾ, ਸ਼ਾਨੋ ਸ਼ੌਕਤ ਨਾਲ ਵਿਆਹ ਕਰਾਂਗੇ। ਉਹਨੇ ਪੂਰਾ ਕੁੜੀ ਵਾਸਤੇ ਸਮਾਨ, ਸੋਫੇ ਸੈੱਟ ਮਹਿੰਗੇ, ਟੀ ਵੀ ਮਹਿੰਗੇ, ਸੋਨੇ ਦੇ ਗਹਿਣੇ, ਚਾਂਦੀ ਦੇ ਗਹਿਣੇ ਸਾਰੇ ਤਿਆਰ ਕਰ ਲਏ।
ਡਾਕੂਆਂ ਨੂੰ ਪਤਾ ਲੱਗ ਗਿਆ ਬਰਾਤ ਤੋਂ ਇੱਕ ਦਿਨ ਪਹਿਲਾਂ। ਅਗਲੇ ਦਿਨ ਬਰਾਤ ਹੋਣੀ ਸੀ, ਡਾਕੂਆਂ ਨੂੰ ਪਤਾ ਲੱਗਿਆ ਇਸ ਘਰ 'ਚ ਮਾਲ ਪਿਆ। ਉਹ ਟਰੱਕ ਲੈ ਕੇ ਆ ਗਏ, ਉਹਨੇ ਕੁੜੀ ਦਾ ਸਾਰਾ ਪਰਿਵਾਰ ਇੱਕ ਕਮਰੇ 'ਚ ਬੰਦ ਕਰਤਾ, ਬਾਹਰੋਂ ਕੁੰਡੀ ਲਾ ਤੀ, ਸਾਰਾ ਸਮਾਨ ਲੱਦ ਲਿਆ ਜਿਹੜਾ ਲਿਆਂਦਾ ਸੀ, ਸੋਫੇ ਪਲੰਘ ਅਲਮਾਰੀਆਂ ਜੋ ਸੀ ਸਾਰਾ ਲੱਦ ਲਿਆ। ਤੁਰਨ ਤੋਂ ਪਹਿਲਾਂ ਡਾਕੂਆਂ ਦਾ ਸਰਦਾਰ ਕਹਿੰਦਾ, ਕੁੜੀ ਦਾ ਪਰਿਵਾਰ ਕਿਹੜੇ ਕਮਰੇ 'ਚ ਬੰਦਾ? ਉਹ ਕਹਿੰਦੇ ਜੀ ਇੱਥੇ ਬੰਦਾ। ਕਹਿੰਦਾ ਖੋਲੋ ਕੁੰਡਾ। ਖੋਲਿਆ ਕੁੰਡਾ, ਅੰਦਰ ਗਏ, ਡਰੇ ਬੈਠੇ ਸਾਰੇ। ਕਹਿੰਦਾ ਕਿਹੜੀ ਕੁੜੀ ਦਾ ਵਿਆਹ ਹੈ? ਡਾਕੂ ਦਾ ਸਰਦਾਰ ਕਹਿੰਦਾ, ਉਹ ਕੁੜੀ ਵਿਚਾਰੀ ਖੜੀ ਹੋਈ, ਕਹਿੰਦੀ ਮੇਰਾ ਵਿਆਹ। ਡਾਕੂ ਨੇ ਆਪਣੀ ਜੇਬ 'ਚ ਪਾਇਆ ਹੱਥ, 100 ਰੁਪਇਆ ਕੱਢ ਕੇ ਉਹਨੂੰ ਛਕਣ ਦਿੱਤਾ। ਕਹਿੰਦਾ ਲੈ ਭਾਈ ਬੇਟਾ, ਤੈਨੂੰ ਬੁੱਢ ਸਾਧਣ ਹੋਵੇ, ਜੁਗ ਜੁਗ ਜੀਵੇ, ਪਰਮਾਤਮਾ ਸਾਰੀ ਦੁਨੀਆਂ ਦੀਆਂ ਖੁਸ਼ੀਆਂ ਤੇਰੀ ਝੋਲੀ ਪਾਵੇ। ਉਹ ਤੋਂ ਬਾਅਦ ਲੁੱਟ ਕੇ ਲੈ ਗਏ। ਅਗਲੇ ਦਿਨ ਪੁਲਿਸ ਆਈ, ਕੁੜੀ ਦਾ ਸਾਰਾ ਪਰਿਵਾਰ, ਕੋਈ ਬੰਦਾ ਵੀ ਪੁਲਿਸ ਕੋਲੇ ਡਾਕੂਆਂ ਦੇ ਖਿਲਾਫ਼ ਐਫ ਆਈ ਲਿਖਾਉਣ ਨੂੰ ਤਿਆਰ ਨਹੀਂ ਹੋ ਰਿਹਾ ਸੀ। ਕਹਿੰਦੇ ਭਾਵੇਂ ਲੁੱਟ ਕੇ ਸਾਰਾ ਕੁਝ ਲੈ ਗਏ, ਬੰਦੇ ਬੜੇ ਚੰਗੇ ਸੀ, 100 ਰੁਪਏ ਕਰਦੇ ਹਾਂ। 4.5 ਸਾਲ ਮੋਦੀ ਲੁੱਟੀ ਜਾਂਦਾ, ਆਖਰੀ 2 ਮਹੀਨੇ ਕਹਿੰਦਾ 100 ਰੁਪਏ ਸਿਲੰਡਰ ਸਸਤਾ ਪਾ। ਕਹਿੰਦਾ ਲੁੱਟ ਤਾਂ ਭਾਵੇਂ ਪੂਰਾ ਮੁਲਕ ਲਿਆ, ਪਰ 100 ਰੁਪਇਆ ਫਿਰ ਸੋ ਇਹਨਾਂ ਦੀਆਂ ਗੱਲਾਂ 'ਚ ਨਾ ਆਇਓ, ਠੀਕ ਹੈ ਨਾ। ਆਪਾਂ ਨੇ ਮਾਝਾ ਮਾਲਵਾ ਦੁਆਬਾ ਸਾਰਾ ਹੀ ਸਾਫ਼ ਕਰਨਾ, ਅਤੇ 13-0 ਦਾ ਜਿਹੜਾ ਮੇਰਾ ਸੁਪਨਾ, ਉਹਦੇ ਨਾਲ ਮੈਨੂੰ ਨਾ ਕੰਮ ਕਰਨਾ ਬਹੁਤ ਸੌਖਾ ਹੋ ਜਾਊਗਾ। ਮੈਂ ਫਿਰ ਪੰਜਾਬ ਦੀ ਜੋ ਤਰੱਕੀ ਹੋਊਗੀ ਤੁਸੀਂ ਸੋਚੀ ਵੀ ਨਹੀਂ ਹੋਣੀ ਸੁਪਨੇ 'ਚ, ਕਿਉਂਕਿ ਵਿਰੋਧੀਆਂ ਦੇ ਸਾਰਿਆਂ ਦੇ ਮੂੰਹ ਬੰਦ ਹੋ ਜਾਣਗੇ। ਮੈਂ ਇਕੱਲਾ ਪੰਜਾਬ ਦੇ ਵਾਸਤੇ ਫੋਕਸ ਹੋਊਂਗਾ। 13-0 ਦਾ ਜਿਹੜਾ ਸੁਪਨਾ ਉਹ ਪੂਰਾ ਕਰ ਦਿਓ। 13 ਬੰਦੇ ਹੋਣ ਉੱਥੇ ਪਾਰਲੀਮੈਂਟ 'ਚ ਕੰਗ ਸਾਹਿਬ ਵਰਗੇ, ਜਾ ਕੇ ਬੋਲਣ, ਜਾ ਕੇ ਜਦੋਂ ਮੁੱਠੀ ਬੰਦ ਕਰਕੇ ਇਨਕਲਾਬ ਦਾ ਨਾਰਾ ਲੱਗੇ 13 ਦਾ, 13 ਦਾ ਇੱਥੋਂ ਫਿਰ ਕੁਰਕਸ਼ੇਤਰ ਜਿੱਤ ਰਿਹਾ, ਦਿੱਲੀ ਜਿੱਤ ਰਿਹਾ, ਗੁਜਰਾਤ ਜਿੱਤ ਰਿਹਾ, ਆਪਣੇ ਅਸਾਮ ਜਿੱਤ ਰਹੇ ਨੇ। ਸੋ ਇਸ ਕਰਕੇ 10 ਆਪਣੇ ਪਹਿਲੀ ਨੇ ਰਾਜਸਭਾ 'ਚ, ਜਦੋਂ 35-40 ਹੋ ਗਏ, ਮਜਾਲ ਹੈ ਸੈਂਟਰ ਦੀ ਕਿ 1 ਰੁਪਈਆ ਗਲੀ ਵਾਲਾ ਪੈਸਾ ਵੀ ਸਾਡਾ ਦੱਬ ਕੇ ਦਿਖਾਉਣ, ਸਾਡੇ ਹੱਕ ਦਾ ਅਸੀਂ ਲੈ ਕੇ ਆਵਾਂਗੇ। ਸੋ ਮੈਂ ਕਹੂੰਗਾ ਪੰਜਾਬ ਬਣੂੰਗਾ ਹੀਰੋ, ਅਤੇ ਤੁਸੀਂ ਕਹੋਗੇ ਇਸ ਵਾਰ 13-0 ਪੰਜਾਬ ਬਣੇਗਾ ਹੀਰੋ। ਮੈਂ ਕਹੂੰਗਾ ਪੰਜਾਬ ਬਣੇਗਾ ਹੀਰੋ, ਤੁਸੀਂ ਕਹੋਗੇ 13-0 13-0 ਦੋ ਵਾਰੀ ਪੰਜਾਬ ਬਣੇਗਾ ਹੀਰੋ, 13-0 ਪੰਜਾਬ ਬਣੇਗਾ ਹੀਰੋ, 13-0 13-0 ਬਹੁਤ ਬਹੁਤ ਧੰਨਵਾਦ। ਆਰਾਮ ਨਾਲ ਹੌਲੀ, ਬਜ਼ੁਰਗ ਵੀ ਨੇ, ਮਾਵਾਂ ਭੈਣਾਂ ਵੀ ਨੇ, ਬੱਚੇ ਵੀ ਨੇ, ਆਰਾਮ ਨਾਲ ਹੌਲੀ, ਕੋਈ ਹਫਾ ਦਾ ਕਰੇ। ਬਹੁਤ ਬਹੁਤ ਧੰਨਵਾਦ।